ਬੀਬੀਆਂ ਜਿਹੜੀਆਂ ਮਰਦਾਂ ਦੇ ਪੈਂਡਾਲ ਵਿੱਚ ਬੈਠੇ ਨੇ, ਮਿਹਰਬਾਨੀ ਕਰਨ ਅਤੇ ਜਾਂ ਤਾਂ ਸਾਹਮਣੇ ਗੇਟ ਵਾਲੇ ਘਰ ਚਲੀਆਂ ਜਾਓ ਅਤੇ ਜਾਂ ਉੱਤੇ ਬੀਬੀਆਂ ਦੀ ਜਗ੍ਹਾ ਬਣੀ ਹੈ ਇੱਥੇ ਆ ਜਾਓ ਅਤੇ ਜਾਂ ਸਾਹਮਣੇ ਚਲੀਆਂ ਜਾਓ, ਕਿਉਂਕਿ ਮਰਦ ਰਾਹ ਤਾਂ ਦੇ ਪੈਣ ਅਤੇ ਤੁਹਾਡੇ ਵਾਸਤੇ ਚੰਗਾ ਨਹੀਂ, ਤੁਸੀਂ ਇੱਥੋਂ ਉੱਠ ਪਵੋ, ਤੁਹਾਡੀ ਬੜੀ ਮਿਹਰਬਾਨੀ। ਹਾਂਜੀ, ਹੁਣ ਜ਼ਕਰੀਆ ਅਲੀ ਬੈਤ ਚੌਰੀ ਜੈਗਮ ਅਬਾਸ ਮੰਗਣ, ਇਹਨਾਂ ਤੋਂ ਬਾਅਦ ਜ਼ਕਰੀਆ ਅਲੀ ਬੈਤ ਤਹਿਤ ਸਿਆਲ ਅਫਲਈਆ, ਔਰ ਉਹਨਾਂ ਤੋਂ ਬਾਅਦ ਜ਼ਕਰੀਆ ਅਲੀ ਬੈਤ ਗੁਲਾਮ ਅਬਾਸ ਪੰਗੂ, ਔਰ ਹਲਫੇ ਆਖਿਰ ਪਰ ਸੈਦ ਅਸਬਾਰ ਸ਼ਾਹ ਠੀਕ 1:30 ਵਜੇ ਮਿੰਬਰ 'ਤੇ ਆਉਣਗੇ ਔਰ ਉਹ ਸ਼ਬੀਏ ਦੁਲ ਜਨਾਹ ਬਰਾਮਦ ਕਰਵਾਏਗੇ। ਅਬ ਆਪਕੇ ਸਾਹਮਣੇ ਜ਼ਕਰੀਆ ਅਲੀ ਬੈਤ ਚੌਰੀ ਜੈਗਮ ਅਬਾਸ ਮੰਗਣ। ਜਿਹੜੇ ਹਜ਼ਰਾਤ ਪਿੱਛੇ ਖਲੋਤੇ ਹੋ ਤੇ ਸ਼ਰੀਫ ਲਾਇਆ ਅੱਗੋਂ ਮਜਲਿਸ ਸੁਣਨ ਵਾਸਤੇ ਆ ਜਾਓ, ਤੇ ਜਿਹੜੇ ਲੋਕ ਪਿੱਛੇ ਬੈਠੇ ਹੋ ਅੱਗੇ ਆ ਜਾਓ, ਮਜਲਿਸ ਹਜ਼ਰਾਤ ਥੋੜ੍ਹਾ ਜਿਹਾ ਮਾਹੌਲ ਬਣਾਓ। ਜਿਹੜੇ ਹਜ਼ਰਾਤ ਮਜਲਿਸ ਸੁਣਨ ਵਾਸਤੇ ਆਇਓ, ਮਜਲਿਸ ਗਾਜ ਤੇ ਸ਼ਰੀਫ ਲਾਇਓ ਜਾਂ ਸਾਈਡ ਤੇ ਚਲੇ ਜਾਓ, ਇਹ ਮਜਲਿਸ ਦਾ ਮਾਹੌਲ ਨੂੰ ਮਜਲਿਸ ਸਮਝੋ, ਇਹਨੂੰ ਤਮਾਸ਼ਾ ਨਾ ਬਣਾਓ। ਅੱਗੇ ਆ ਜਾਓ, ਥੋੜ੍ਹਾ ਜਿਹਾ ਅੱਗੇ ਆ ਜਾਓ, ਆ ਜਾਓ ਅੱਗੇ ਆ ਜਾਓ। ਆ ਬੱਚੇ ਵੀ ਸਾਰੇ ਥੋੜੇ ਪਿੱਛੇ ਹੋ ਜਾਏ, ਇਧਰ ਸਰ ਨਾਲ ਆਰਾਮ ਨਾਲ, ਸ਼ੋਰ ਨਹੀਂ ਪਾਉਣਾ ਮੇਰੇ ਕਾਕੇ। ਸ਼ਾਬਾਸ਼ ਸ਼ਾਬਾਸ਼। ਬੀਬੀਆਂ ਮਾਈਆਂ ਪਰਦਾਦਾਰ ਬੀਬੀਆਂ ਜਿਹੜੀਆਂ ਆਜ਼ਾਦਾਰ ਮੌਲਾ ਦੀਆਂ ਨੇ, ਮਿਹਰਬਾਨੀ ਫਰਮਾਓ, ਜਾਂ ਤੇ ਉੱਠ ਕੇ ਉੱਚੀ ਜਗ੍ਹਾ ਤੇ ਹੋ ਜਾਓ ਤੇ ਜਾਂ ਪਿੱਛੇ ਕਾਰ ਉੱਥੇ ਚਲੀਆਂ ਜਾਓ ਇੱਥੇ, ਕਿਉਂਕਿ ਜਗ੍ਹਾ ਥੋੜ੍ਹੀ ਹੈ ਮਦਰਸ ਗਾਹ ਦੀ ਤੇ ਫਿਰ ਅੱਛਾ ਨਹੀਂ ਪਤਾ ਲੱਗਦਾ। ਉੱਠੋ ਉੱਠੋ ਉੱਠੋ, ਸ਼ਾਬਾਸ਼ ਸ਼ਾਬਾਸ਼। ਅੱਲਾਹ ਪਾਕ ਤੁਹਾਨੂੰ ਇੱਜ਼ਤ ਦੇਵੇ, ਸਦਕਾ ਲੈ ਮੁਹੰਮਦ ਦਾ, ਨਾਰਾਜ਼ ਨਹੀਂ ਹੋਣਾ, ਤੁਸੀਂ ਸਾਡੀਆਂ ਮਹਿਮਾਨ ਹੋ, ਮੌਲਾ ਇਮਾਮ ਜ਼ਮਾਨਾ ਤੁਹਾਨੂੰ ਇੱਜ਼ਤ ਦੇਵੇ ਤੇ ਕੋਈ ਅੱਛੀ ਗੱਲ ਕਰੇ ਤੇ ਉਹਦੀ ਸੁਣ ਲਈ ਦੀ ਹੈ। ਦੁਆਏ ਜ਼ਹੂਰੇ ਇਮਾਮ ਜ਼ਮਾਨਾ, ਅਊਜ਼ ਬਿੱਲਾਹ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਅੱਲਾਹੁਮਾ ਕੁੱਲ ਵਲੀਯਕਾ ਲਹੁਜਤ ਇਬਨ ਅਲ ਹਸਨ ਸਲਵਾਤੁਕਾ ਅਲੈਹਿ ਵਅਲਾ ਅਬੀਹੀ ਫੀ ਹਾਜ਼ਰ ਸਾਅਤ ਵਫੀ ਕੁੱਲ ਸਾਅ ਮਿਨ ਸਾਤ ਲੈਲ ਵਨਹਾਰ ਵਲੀਯਮ ਵਹਾਫਿਜ਼ਾ ਵਕਾਇਦ ਮਨਾਸਿਰਾ ਵਦਲੀਲ ਵਾਇਨਾ ਹਤਾ ਤੁਸਕਨਹੁ ਅਰਜ਼ਕਾ ਤੋਵਨ ਵਤੁਮਤਿਅਹੁ ਫੀਹਾ ਤਵੀਲਾ। اللهم يا مدبر الامور ويا مجري البحور يا ملين الحديد على داوود عليه السلام كريم الله ذکر پاک نو اپنے بارگاہ وچ قبول فرما۔ آل محمد دی عزت و عظمت دے صدقے میرا اللہ جڑے آزادار کاروبار چھوڑ کے آرام چھوڑ کے آقا حسین دی مجلس سنن واسطے بیٹھن، ਬੇ ਰਿਸਕ ਅੰਤਰਜ ਕੇ ਵਸੀ ਅਤਾ ਫਰਮਾ ਮੇਰਾ ਮੌਲਾ, ਪਰੇਸ਼ਾਨ ਹਾਲ ਨੇ ਤੇ ਪਰੇਸ਼ਾਨੀ ਦੂਰ ਫਰਮਾ, ਮਕਰੂਜ਼ ਇਨ ਤੇ ਕਰਜ਼ ਅਦਾ ਗੈਬ ਸੇ ਕਰ ਦੇ। ਮੇਰਾ ਮਾਲਕ ਆਲੇ ਮੁਹੰਮਦ ਇੱਜ਼ਤ ਅਜ਼ਮਤ ਵਾਸਤੇ ਹੀ ਇਹਨਾਂ ਲੋਕਾਂ 'ਚ ਅਗਰ ਕੋਈ ਬੇ ਔਲਾਦ ਏ, ਸਦਕਾ ਸਰਕਾਰੇ ਅਲੀ ਅਸਗਰ ਬਾਬੁਲ ਹਵਾਈ ਦਾ ਹਯਾਤੀਆਂ ਵਾਲੇ ਮਾਤਮੀ ਬੱਚੇ ਅਤਾ ਫਰਮਾ। ਮੇਰਾ ਮੌਲਾ ਜਿਹਨਾਂ ਬਜ਼ੁਰਗਾਂ ਇਹਨਾਂ ਜ਼ਿਕਰ ਪਾਕ ਦੀਆਂ ਬੁਨਿਆਦਾਂ ਰੱਖੀਆਂ, ਮੇਰਾ ਅੱਲਾ ਦੁਨੀਆ ਫਾਨੀ ਛੋੜ ਕੇ ਟੁਰ ਗਏ, ਉਹਨਾਂ ਦੇ ਦਰਜਾਤ ਬੁਲੰਦ ਫਰਮਾ। ਮੇਰਾ ਮੌਲਾ ਜ਼ਿਕਰ ਨੂੰ ਤਾ ਕਿਆਮਤ ਆਬਾਦ ਉਸ਼ਾਦ ਫਰਮਾ। ਮੇਰਾ ਮੌਲਾ ਸਾਨੂੰ ਸਹੀ ਤਰੀਕੇ ਨਾਲ ਅਹਿਲ ਬੈਤ ਦੇ ਜ਼ਿਕਰ ਨੂੰ ਸੁਣਨ ਕੇ ਸਮਝਣ ਦੀ ਤੋਫੀਕ ਅਤਾ ਫਰਮਾ। ਮੇਰਾ ਮਾਲਕ ਆਲੇ ਮੁਹੰਮਦ ਇੱਜ਼ਤ ਉਸਮਨ ਦਾ ਸਦਕਾ ਜਿਹੜੇ ਆਜ਼ਾਦਾਰ ਮਜ਼ਲੂਮ ਇਮਾਮ ਹੁਸੈਨ ਅਲੈਹਿ ਸਲਾਮ ਦੀ ਜ਼ਿਆਰਤ ਵਾਸਤੇ ਸਿੱਖਦੇ ਨੇ, ਮੇਰਾ ਅੱਲਾਹ ਉਹਨਾਂ ਨੂੰ ਇਸੇ ਸਾਲ ਕਰਬਲਾ ਦੀ ਜ਼ਵਾਰੀ ਨਸੀਬ ਫਰਮਾ। ਮੇਰਾ ਅੱਲਾਹ ਬਹਿਕ ਮੁਹੰਮਦ ਵਾਲੇ ਬਹਿਤ ਮੁਹੰਮਦ, ਮੇਰੀ ਆਖਰੀ ਦੁਆ ਹੈ ਮਾਲਕ ਕਾਇਨਾਤ ਸਾਡੇ 12ਵੇਂ ਇਮਾਮ ਦਾ ਜਲਦ ਜ਼ਹੂਰ ਫਰਮਾ, 12ਵੇਂ ਇਮਾਮ ਦੀ ਆਮਦ ਵਾਸਤੇ ਬੁਲੰਦ ਆਵਾਜ਼ ਨਾਲ ਸਲਵਾਤ ਪੜ੍ਹਨਾ। ਆਪਣੇ ਆਪਣੇ ਮਰਹੂਮੀਨ ਦੇ ਦਰਜਾਤ ਦੀ ਬੁਲੰਦੀ ਵਾਸਤੇ ਉੱਚੀ ਸਲਵਾਤ ਪੜ੍ਹ ਲਓ।
ਨਾਰੇ ਤਕਬੀਰ, ਨਾਰੇ ਤਕਬੀਰ, ਨਾਰੇ ਰਸਾਲਤ, ਨਾਰੇ ਰਸਾਲਤ, ਨਾਰੇ ਹੈਦਰੀ। ਅੰਬਿਆ ਦੇ ਮੁਸ਼ਕਲ ਕੁਸ਼ਾ ਦਾ ਨਾਂ ਬੁਲੰਦ ਆਵਾਜ਼ ਨਾਲ ਹੈਦਰੀ। ਹੁਸੈਨੀਅਤ, ਹੁਸੈਨੀਅਤ, ਯਜ਼ੀਦੀਅਤ, ਯਜ਼ੀਦੀਅਤ, ਅਹਿਲ ਬੈਤ ਦੁਸ਼ਮਣ ਤੇ ਲਾਨਤ, ਜਨਾਬੇ ਸੈਯਦਾ ਜ਼ਹਰਾ ਦੇ ਹਰ ਦੌਰ ਦੇ ਹਰ ਦੁਸ਼ਮਣ ਤੇ ਲਾਨਤ। ਇੱਕ ਸਲਵਾਤ ਆਲੇ ਮੁਹੰਮਦ ਦੀ ਜ਼ਾਤ ਤੇ ਬੁਲੰਦ ਆਵਾਜ਼ ਨਾਲ ਪੜ੍ਹ ਲਓ। أعوذ بالله من الشيطان الرجيم، بسم الله الرحمن الرحيم، الصلوات صل على محمد وعلى آله، الحمد لله والصلاة على محمد وآلِ اُجی صلوات صل اللہ۔ اما بعد، بسم اللہ الرحمن الرحیم، من زائر الحسین وَقَدْ زَرَنِي صَلَوَاتِ صُلَّ عَلَى مُحَمَّدٍ وَعَلَى مُحَمَّدٍ۔ ਬਹੌਲ ਨਹਿਤ ਹੀ ਡਿਸਟਰਬ ਹੈ, ਮਦਲਸਗਾਹ ਦਾ ਮਾਹੌਲ ਇੰਝ ਦਾ ਨਹੀਂ ਹੋਣਾ ਚਾਹੀਦਾ। ਜਦੋਂ ਬੰਦਾ ਘਰੋਂ ਟੁਰੇ, ਆਪਣੀ ਔਲਾਦ ਕੁਛ ਸਮਝਾ ਕੇ ਟੁਰੇ, ਤੁਸੀਂ ਮਦਲਸੇ ਹੁਸੈਨ ਤੇ ਜਾ ਰਹੇ ਹੋ, ਕਿਉਂਕਿ ਦਰਸਗਾਹ ਆਲੇ ਮੁਹੰਮਦ ਏ ਮਦਲਸੇ ਹੁਸੈਨ। ਇਹ ਬੱਚੇ ਅੱਲਾਹ ਤੇ ਆਲੇ ਮੁਹੰਮਦ ਇਹਨਾਂ ਦੀ ਜ਼ਿੰਦਗੀ ਦਰਾਜ਼ ਫਰਮਾਵੇ। ਅੱਜ ਇਹ ਚਿਰਾਗ ਜਲਸਣ ਤੇ ਗੱਲ ਵੱਡੇ ਹੋ ਸਨ, ਮਗਰ ਇਹਨਾਂ ਦੀ ਤਰਬੀਅਤ ਮਾਵਾਂ ਦੀਆਂ ਗੋਦਾਂ 'ਚ ਹੋਣੀ ਚਾਹੀਦੀ ਹੈ। ਜਿਹੜੀ ਇਹ ਤਰਬੀਅਤ ਹੈ ਮਾਵਾਂ ਦੀ, ਇਹ ਮਦਲਸਾ ਲਈ ਨਹੀਂ ਹੈ। ਬਹਰਹਾਲ ਇੱਥੇ ਕੋਈ ਅਗਰ ਆਜ਼ਾਦਾਰੀ ਸਮਝ ਕੇ ਆ ਤਾਂ ਆਜ਼ਾਦਾਰੀ ਦਾ ਸਵਾਬ ਮਿਲ ਸੀ। ਅਗਰ ਕੋਈ ਇਸ ਮਾਹੌਲ ਨੂੰ ਖਰਾਬ ਕਰਨ ਦੀ ਨੀਅਤ ਹੈ ਤਾਂ ਲਾਨਤ ਵੀ ਇੱਥੋਂ ਹੀ ਮਿਲਦੀ ਹੈ, ਤੇ ਐਡੀ ਵੱਡੀ ਲਾਨਤ ਮਿਲਦੀ ਜਿਹਦੀ ਵੱਧ ਬਖਸ਼ਿਸ਼ ਕੋਈ ਨਹੀਂ। ਮੇਰੇ ਭਾਈਓ, ਬਜ਼ੁਰਗੋ, ਮਦਲਸੇ ਆਜ਼ਾਦ ਦਾ ਕੋਈ ਤਕੱਦਸ ਹੁੰਦਾ ਹੈ? ਕੋਈ ਇੱਕ ਸ਼ਰੀਫ ਆਦਮੀ ਉੱਠ ਕੇ ਆਖੇ ਤੂੰ ਯਾਰ ਅੱਗੇ ਆ ਜਾ, ਜਾਂ ਤੂੰ ਜਗ੍ਹਾ ਛੋੜ ਦੇ, ਤੁਹਾਨੂੰ ਚਾਹੀਦਾ ਉਦੋਂ ਹੀ ਮੰਨ ਲੈਣਾ। ਇਹ ਨਹੀਂ ਕਿ ਜ਼ਿੱਦ ਕਰਕੇ ਬਹਿ ਜਾਣਾ ਮੈਂ ਬੜਾ ਆਕੜ ਖਾਨ। ਇਹ ਆਕੜ ਵਾਲੀ ਜਗ੍ਹਾ ਹੀ ਨਹੀਂ, ਆਜ਼ਾਦਾਰੀ ਵਾਲੀ ਜਗ੍ਹਾ ਹੈ, ਇਹ ਝੁਕਣ ਵਾਲੀ ਜਗ੍ਹਾ ਹੈ। ਮੌਲਾ ਇਮਾਮ ਜ਼ਮਾਨਾ ਸਾਡੀ ਆਜ਼ਾਦਾਰੀ ਨੂੰ ਕਬੂਲ ਫਰਮਾਵੇ। ਇਹ ਆਜ਼ਾਦਾਰੀ ਰਾਣੀ ਹੈ। ਪਿਛਲੇ ਦੌਰ ਸਾਡੇ ਬਜ਼ੁਰਗ ਆਉਂਦੇ ਹਨ, ਮੈਂ ਕੋਈ ਅਸਪਾਕ ਮੈਂਬਰ ਦੀ ਕਿਸਮ ਹੈ ਤੁਹਾਡੇ ਇਲਮ 'ਚ ਕਿ ਮੈਂ ਜੱਟਾਂ ਦਾ ਬਾਲ ਹਾਂ, ਜ਼ੈਗਮ ਅਬਾਸ ਮੇਰਾ ਨਾਂ ਹੈ। ਸਾਡਾ ਜੱਦੀ ਨੌਕਰ ਅਸਗਰ ਨਾਈ, ਅਸੀਂ ਚਾਚਾ ਜੀ ਸਦੇ ਦੇ ਆਸੇ, ਗਲੀ 'ਚ ਟੁਰਦਾ ਆਵੇ ਆ ਤਾਂ ਸਾਡੀ ਜਿਲਦ ਨਿਕਲ ਪੈਂਦੀ, ਚਾਚਾ ਅਸਗਰ ਪਿਆ ਆਉਂਦਾ ਹੈ। ਉੱਚਾ ਨਹੀਂ ਬੋਲਣਾ, ਮਦਲਸੇ 'ਚ ਖਲੋਤੇ ਹਾਂ, ਮਾਤਮ 'ਚ ਖਲੋਤੇ ਹਾਂ, ਅੱਲਾ ਜਾਣਦਾ ਪਤਾ ਨਹੀਂ ਹਯਾ ਕਿਹੜੇ ਪਾਸੇ ਟੁਰ ਗਏ ਨੇ, ਇਹਨਾਂ ਲੋਕਾਂ ਦੀ ਗੈਰਤ ਕਿਹੜੇ ਪਾਸੇ ਟੁਰ ਗਈ ਹੈ। ਉੱਕਾ ਖਿਆਲ ਨਹੀਂ ਆਜ਼ਾਦਾਰੀ ਦਾ, ਉੱਕਾ ਖਿਆਲ ਨਹੀਂ ਮਜਮੇ ਦਾ, ਉੱਕਾ ਖਿਆਲ ਨਹੀਂ ਮਾਤਮਦਾਰੀ ਦਾ। ਨਾ ਕੋਈ ਸਮਝਾਵਣ ਵਾਲਾ ਹੈ ਅਤੇ ਨਾ ਕੋਈ ਆਖਣ ਵਾਲਾ ਹੈ। ਅੱਲਾ ਇਹਨਾਂ ਨੂੰ ਹਦਾਇਤ ਅਦਾ ਫਰਮਾਵੇ। ਅੱਲਾ ਜਾਣਦਾ ਹੈ ਇਸੇ ਗਲੀ 'ਚ ਜਦੋਂ ਮਾਤਮ ਆਵੇ ਆ ਨਾ ਹਜ਼ਰਾਵੇ ਵਾਲਾ ਪੀਰਾਂ ਦਾ ਮੁਕਾਣ ਆਉਂਦੀ ਹੈ, ਚਾਚਾ ਅਸਗਰ ਹਾਈ ਕੌਮ ਦਾ ਨਾਈ, ਅਸਾਂ ਜੱਟਾਂ ਦੇ ਬਾਲ ਆਸੇ ਸਾਡੀ ਸੇਫੀ ਕਰੇਂ ਦਾ, ਲੇਕਿਨ ਅਸਾਂ ਦੇ ਚਾਚਾ ਅਸਗਰ ਪਿਆ ਦਾ, ਜਲਦੀ ਕਰੋ ਮੁਕਾਨ ਆ ਗਈ, ਮੁਕਾਨ ਚੱਲ ਗਈ। ਅੱਲਾਹੁ ਅਕਬਰ। ਅੱਲਾਹੁ ਅਕਬਰ। ਇੱਕ ਸਲਵਾਤ ਆਲੇ ਮੁਹੰਮਦ ਦੀ ਜ਼ਾਤ ਤੇ ਪੜੋ।
کیونکہ فوتگی دا اعلان ہے، کیونکہ فوتگی دا اعلان واجب ہوندا ہے، سننا چاہیدا ہے. اللہ ان دے درجات بلند فرماوے جڑے محرم چ گئی ہے. ولک صلوات علی محمد ذات بلند نماز. صلوات علی محمد ذات بلند آواز نال پڑھ. بندہ ہوئے نا عزت والا تے وڈی ماں ہی ہوئے تے عزت والی ہوئے لوگ سلام کر دین، تے جے ماں چنگی نہ ہوئے تے علی دے مقابلے چ آوے تے لوکی لعنت کریں دین. اس گلا تو بچیا کرو. پردے نال گزرنا چاہنا اوکھا جا دور ہے. عزت لوو، عزت دیو. یہ نہیں جو ایک ذاکر پڑھنے والا تھے پانچ سات بندے پھج کے آ گئے، جو ذاکر پڑھ کے اٹکے تو پندرہ بھی اٹھی کے چلے گئے. بھائی آزاداری نو آزاداری سمجھو. آقا حسین علیہ السلام دی ماں بڑی ناراض ہوں اس نہ لوگ آتے جڑی آزاداری نو خراب کرن دی کوشش کر دے ہو. جی دعا اتھوں ملدی ہے نا تے بد دعا بھی اتھوں ملدی ہے. جڑی اتھوں بد دعا ملی ہوں دا دنیا تے علاج کوئی نہیں ہوتا. تو میں اپنے مقصد والے پاس آواں. میرے واجب الاحترام میرے مہمان آ گئے نے. مدرسے آزاد کا کوئی نہ کوئی مقصد ہوندا ہے، کوئی بندہ کوئی گلے لے کے جائے. آزاداری بڑی مہنگی ہے. اس بانی کو پوچھو جن کل آزاداری شروع کراونی ہے تو دو دڑے پہلے نیندر نہیں آندی. حقیقت بات ہے. آدھا میں فلاں پروگرام کیویں نبھسا، فلاں پروگرام میرا کیویں نبسی، فلاں کیویں نبسی، آزادار کتھے بہے سا، میں پانی دے انتظام کتھے کرے سا، میں نیاز دے انتظام کتھے کرے سا. اس بانی نو پتا ہے کہڑے اوکھا کردا ہے. تے مومنا کو چاہیدا ہے گھرو ٹرن تے اپنی اولاد کو سمجھا کے ٹرن. تسا مدرسے حسین تے جا رہے ہو، خبردار کسے نال اچا نہیں بولنا. مدرسے حسین تے جا رہے ہو، خبردار کسے نو تنگ نہیں کرنا. گلی چ کھلو کی جی گل نہیں کرنے کو لوکاں دا نشانہ بنے. بھائی بزرگو، آل محمد سکو دین آل محمد تے ثابت قدم رکھے. میں جناب دے سامنے اپنے سرکار دو عالم دا ایک فرمان پڑھے. پوری کائنات دا سلطان فرماندا ہے من زائر الحسین، کہ جڑا آدمی جڑا بندہ میرے پوتر حسین دی ایک زیارت کرے ایویں سمجھے جو میں محمد مصطفیٰ دی زیارت کیتی. بسم اللہ بسم اللہ یا علی علیہ السلام. کیونکہ ہو سکتا ہے میں فرمان محمد مصطفیٰ پہنچا لواں، کسے مومن دا دل کر پوے آقا حسین دی زواری تے چلا جاوے. ہو سکتا ہے میدا تے اوندا گناہ علی تختی دوواں دی صاف آل محمد ذکر دا صدقے ہو جائے. سرکار پہ فرمیندن من زائر الحسین، جڑا بندہ جڑا آدمی میرے پوتر حسین دی ایک زیارت کرے اینے سمجھے جو میں محمد مصطفیٰ دی زیارت کیتی ہے. ایک صحابی اٹھے دیکھتا یا رسول اللہ اپنے پوتر دی زیارت کو اپنی زیارت نال ملائی بیٹھے ہو. حسنین دا نانا فرمیندا نہیں، جڑا بندہ صدقے دل نال میرے حسین دی ہک زیارت کرے میری ہک زیارت دا ثواب نہیں خلاق کے کائنات ہک حج مقبولہ دا ثواب عطا کرے. سبحان اللہ. آزادر ہک حج تے او بھی مقبول. حاجی حج تا کر دن، قبول ہر کسی دا نہیں ہوندا، مگر سرکار دو عالم فرمائے دن ہک حج مقبولہ دا ثواب. صحابی ادا صرف قبلہ ہک حج او بھی مقبول. سرکار فرمائندے نے ہک نہیں دو حج مقبول دا ثواب سی. صحابی بحث کریندا آیا ہے، حسنین دا نانا ثواب بدھیندا آیا ہے. اخیر تے پاک پیغمبر فرمائندا ہے صحابیو سن لو، تواڈے علم چے میں اللہ دے حکم دے سوا نہیں بولیندا. حکم میرے اللہ دا ہے، زبان میں محمد مصطفیٰ دی ہے. میرا پاک محمد فرمیندہ ہے سن لو، میرے اس پوتر دا روزہ اسی کربلا
ਜਿਹੜਾ ਬੰਦਾ ਕਿਆਮਤ ਤੱਕ ਮੇਰੇ ਸਪੋਤਰ ਦੀ ਜ਼ਿਆਰਤ ਕਰਬਲਾ ਬਣ ਕੇ ਕਰੇ ਸੀ, ਖਲਾਕੇ ਕੈਨਾਤ 70 ਹਜ ਮਕਬੂਲ ਦਾ ਸਵਾਬ ਅਤਾ ਕਰੇ ਸੀ। ਸੁਬਹਾਨ ਅੱਲਾ, ਸੁਬਹਾਨ ਅੱਲਾ। ਭਾਈਓ ਬਜ਼ੁਰਗੋ, ਬੜੇ ਬੜੇ ਔਖੇ ਦੌਰ ਗੁਜ਼ਰੇ ਤੇ ਇਤਨੇ ਔਖੇ ਗੁਜ਼ਰੇ, ਬੜੇ ਬੜੇ ਕਾਨੂੰਨ ਸਖਤ ਹੁੰਦੇ ਰਹੇ। ਇੱਕ ਮਤਵੱਕਲ ਕਮੀਨਾ ਆਪਣੀ ਬਾਦਸ਼ਾਹੀ ਦੇ ਦੌਰ 'ਚ ਆਇਆ, ਦੁਸ਼ਮਣ ਅਹਲੇ ਬੈਤੇ ਇੱਕ ਵਾਰੀ ਲਾਨਤ ਕਰੋ ਸੋ ਬੇਸ਼ੁਮਾਰ। ਮਤਵੱਕਲ ਅੱਲਾ, ਮੈਂ ਨਹੀਂ ਚਾਹੁੰਦਾ ਜੋ ਹੁਸੈਨ ਦੇ ਜ਼ਵਾਰ ਆ ਕੇ ਜ਼ਵਾਰੀ ਕਰਨ, ਮੋਜਜ਼ਾਤ ਦੇ ਤਜ਼ਕਰੇ ਹੋਵਨ, ਇਸਲਾਮ ਹੱਕ ਫੈਲੇ, ਇਹਨਾਂ ਦੇ ਉੱਪਰ ਪਾਬੰਦੀਆਂ ਲਾਓ। ਜਿਹੜਾ ਬੰਦਾ ਕਰਬਲਾ ਦੀ ਜ਼ਵਾਰੀ ਤੇ ਆਵੇ, ਹਿੱਕ ਹੱਥ ਕਲਮ ਕਰੋ, ਨਾ ਹੱਥ ਕਲਮ ਕਰਵੇ ਸਨ ਨਾ ਵੈਸਨ, ਸਦਕੇ ਉਹਨਾਂ ਲੋਕਾਂ ਤੋਂ ਜਿਹੜੇ ਉਸ ਦੌਰ ਦੇ ਆਜ਼ਾਦਾਰ ਹਨ। ਸਾਡੇ ਰੰਗੇ ਨਾ ਹਨ ਆਦਨ, ਮੇਰਾ ਅੱਲਾ ਸ਼ੁਕਰ ਹੈ ਤੇਰੀ ਜ਼ਾਤ ਦਾ ਹੱਥ ਅਤਾ ਕੀਤਾ ਈ, ਅਲੀ ਅਕਬਰ ਦੇ ਬਾਬੇ ਦੀ ਜ਼ਿਵਾਰੀ ਦਾ ਕਿਰਾਇਆ ਬਣ ਗਿਆ। ਸੁਬਹਾਨ ਅੱਲਾ, ਸੁਬਹਾਨ ਅੱਲਾ। ਮੈਂ ਬਿਸਮਿਲ੍ਲਾ ਕਰਾਂ, ਆਜ਼ਾਦ ਰ ਦੂਸਰੇ ਸਾਲ ਉਸ ਐਲਾਨ ਕਰਵਾ, ਜਿਹੜਾ ਬੰਦਾ ਦੂਸਰੇ ਸਾਲ ਆਵੇ, ਦੂਸਰਾ ਹੱਥ ਕੱਟੋ ਔਰ ਖੁਸ਼ ਹੋ ਕੇ, ਮੇਰਾ ਅੱਲਾ ਇਹ ਤੁਹਾਡੀ ਜ਼ਾਤ ਦੀ ਮਿਹਰਬਾਨੀ ਨਹੀਂ, ਦੋ ਹੱਥ ਅਤਾ ਕੀਤੇ ਨੇ। ਤੀਸਰੇ ਸਾਲ ਅਦਾ ਸੱਜਾ ਪੈਰ ਕੱਟੋ, ਅਦਾ ਨੇ ਸ਼ੁਕਰ ਅਲਹਮਦੁਲਿਲਾ ਪੈਰ ਹੈਨ ਤੇ ਕਿਰਾਇਆ ਬਣ ਗਿਆ ਹੈ। ਚੌਥੇ ਸਾਲ ਦੂਸਰਾ ਪੈਰ ਕਟਵਾ ਕੇ, ਅਦਾ ਰੁਕਦੇ ਨਹੀਂ, ਇਹ ਨਹੀਂ ਰੁਕਦੇ, ਹੱਥ ਵੀ ਕਟੀਂਦਨ ਪੈਰ ਕਟੀਂਦਨ ਤੇ ਮੋਜਜ਼ਾਤ ਪਏ ਹੁੰਦੇ, ਰੁਕਦੇ ਨਹੀਂ। ਅਦਾ ਜਿਹੜਾ ਬੰਦਾ ਕਰਬਲਾ ਦੀ ਜ਼ਵਾਰੀ ਤੇ ਆਵੇ, ਜਦਾਂ ਹੀ ਦੀਨ ਫੈਲੇ ਕੁਰਬਾਨੀ ਨਾਲ ਫੈਲੇ, ਇਹ ਦੀਨ ਅੱਲਾ ਦੇ ਦਾ ਕਾਨੂੰਨ ਹੈ, ਜਦੋਂ ਕੁਰਬਾਨੀ ਆਉਂਦੀ ਹੈ ਤੇ ਕਬੂਲ ਹੁੰਦਾ ਹੈ। ਮਤਵੱਕਲ ਆਦਾ ਹੈ, ਇਹਨਾਂ ਦੇ ਕਿਰਾਇਆ ਵਧਾ ਦਿਓ, ਜ਼ੁਲਮ ਵਧਾ ਦਿਓ। ਕਿਹੜਾ ਆਦਾ? ਜਿਹੜਾ ਬੰਦਾ ਕਰਬਲਾ ਦੀ ਸਵਾਰੀ ਤੇ ਆਵੇ, ਆਪਣੀ ਝੋਲੀ ਚ ਪੋਤਰ ਕੁਹਾਵੇ, ਵਲ ਕਰਬਲਾ ਚ ਬੰਨੇ ਬੇਸ਼ਕ ਸਵਾਰੀ ਕਰੇ, ਆਜ਼ਾਦ ਰੋ ਕੁਰਬਾਨ ਉਸ ਦੌਰ ਦੇ ਜ਼ਾਇਰੀਨ ਤੋਂ, ਉਸ ਦੇ ਉਸ ਇਲਾਕੇ ਦੇ ਉਸ ਟਾਈਮ ਦੇ ਨੌਜਵਾਨ ਸ਼ਾਦੀ ਕਰਨ ਆ ਤੇ ਆਖਣਾ, ਮੇਰਾ ਅੱਲਾ ਔਲਾਦ ਦੀ ਲੋੜ ਨਹੀਂ, ਸ਼ਾਦੀ ਦੀ ਲੋੜ ਨਹੀਂ, ਮੇਰਾ ਅੱਲਾ ਇੱਕ ਪੋਤਰ ਅਤਾ ਕਰ, ਅਲੀ ਅਕਬਰ ਦੇ ਬਾਬੇ ਦੀ ਸਵਾਰੀ ਦਾ ਕਿਰਾਇਆ ਬਣ ਪਵੇ। ਆਜ਼ਾਦਾ ਰਹੋ, ਔਰ ਜਿਹੜੇ ਮੰਨਤਾਂ ਮੰਨ ਕੇ ਆਉਂਦੇ ਨੇ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ, ਜੋ ਇਸ ਤੋਂ ਵੱਡਾ ਦਰਵਾਜ਼ਾ ਤਾਂ ਕੈਨਾਤ 'ਚ ਹੈ ਕੋਈ ਨਾ। ਆਉਂਦੇ ਸਾਲ ਮੇਰਾ ਅੱਲਾ ਪੋਤਰ ਅਤਾ ਕਰਿਆ, ਝੋਲੀ 'ਚ ਪੋਤਰ ਕਹਾ ਕੇ ਆਖਣਾ, ਲੱਖ ਸ਼ੁਕਰ ਹੈ ਤੇਰੀ ਜ਼ਾਤ ਦਾ, ਪੋਤਰ ਅਤਾ ਕੀਤਾ ਹੀ, ਅਲੀ ਅਕਬਰ ਦੇ ਬਾਬੇ ਦੀ ਸਵਾਰੀ ਹੋ ਗਈ ਹੈ। ਇੱਥੋਂ ਤੱਕ ਰਵਾਇਤ 'ਚ ਮਿਲਦਾ ਹੈ, ਉਹ ਪੋਤਰੋ ਕੁਹਾ ਕੇ ਅਲੀ ਅਕਬਰ ਦੇ ਬਾਬੇ ਦੀ ਕਬਰ ਤੇ ਆਵਣਾ ਤੇ ਆ ਕੇ ਤਵਾਫ ਸ਼ੁਰੂ ਕਰਨਾ, ਵਲਾ ਦੇਖਣਾ ਤੋ ਮਾਸੂਮ ਬੱਚਾ ਖੇਡਦਾ ਵੱਡਾ ਹੋਵੇਗਾ। ਇਸ ਹੱਥ ਕੱਟੇ ਪੈਰ ਕੱਟੇ ਪੁੱਤਰ ਜ਼ਿਬਾ ਕੀਤੇ, ਜ਼ਾਹਰੀਨ ਨਹੀਂ ਰੁਕੇ, ਵਜ਼ੀਰ ਆਦਨ ਰੁਕਦੇ ਇਹ ਨਹੀਂ। ਨਸਲ ਕਸ਼ੀ ਨਾ ਕਰਾ ਤੂੰ, ਇਸ ਕਰ ਟੈਕਸ ਲਾ ਦੇ, ਟੈਕਸ ਲੈ ਸੇ ਤੇਰਾ ਖਜ਼ਾਨਾ ਹੀ ਪੂਰਾ ਸੀ, ਲੋਕ ਮੌਲਾ ਦੀ ਜ਼ਵਾਰੀ ਵੀ ਕਰੇ ਸਨ। ਟੈਕਸ ਕਿਤਨਾ ਲੱਗਾ? 100 ਦਿਨਾਰ। ਮੈਂ ਪੜ੍ਹੀ ਲਿਖੀ ਗੱਲ ਕਰਦਾ ਹੁੰਦਾ, ਟੇਪ ਤੂੰ ਪਕਾਈ ਹੋਈ ਕਦੀ ਨਹੀਂ ਕੀਤੀ, ਜਿਹੜਾ ਲੋਕਾਂ ਸੁਣ ਸੋ ਮੇਰੇ ਹੱਕ 'ਚ ਦੁਆ ਕਰੇ ਸੋ। ਇਹ ਐਲਾਨ 100 ਦਿਨਾਰ ਦਾ ਕਹਿ ਸੁਣਿਆ, ਇੱਕ ਜ਼ਈਫ ਮਜ਼ਦੂਰ ਏ, ਜਿਹਦਾ ਨਾ ਘਰ ਵਾਲਾ ਹੈ, ਨਾ ਪੋਤਰ ਏ, ਨਾ ਭਰਾ ਏ, ਨਾ ਕੋਈ ਰਿਸ਼ਤੇਦਾਰ ਏ, ਤੇ ਕੱਲੀ ਇਹ ਤਾਂ ਲੋਕਾਂ ਦੀ ਮਜ਼ਦੂਰੀ ਕਰੇਂਦੀ ਏ। ਦੇ ਕਦੀ ਅਲਹਮਦੁਲਿਲਾ ਹੁਣ ਆਸ ਲੱਗ ਪਈ ਏ, ਹੁਣ ਮੈਂ ਜ਼ਵਾਰੀ ਕਰ ਲੈ ਸਾਂ, ਪੁੱਤਰ ਮੇਰੇ ਕੋਲ ਕੋਈ ਨਹੀਂ, ਕੁਰਬਾਨੀ ਮੇਰੇ ਕੋਲ ਕੋਈ ਨਹੀਂ, ਉੱਠੀਏ ਕਮਰ ਬੱਧੀ ਸ, ਅਮੀਰ ਲੋਕਾਂ ਦੇ ਘਰ ਆਈਏ, ਕੁੰਡਾ ਖੜਕਾ ਦਈਏ, ਬਰਤਨ ਦਿਓ ਤੁਹਾਡੇ ਸਾਫ਼ ਕਰ ਦੇਵਾਂ, ਕੱਪੜੇ ਦਿਓ ਢੋ ਦੇਵਾਂ, ਅਲੀ ਅਕਬਰ ਦੇ ਬਾਬੇ ਦੀ ਸਵਾਰੀ ਦਾ ਕਿਰਾਇਆ ਬਣ ਪਵੇ। 100 ਦਿਨਾਰ ਇਕੱਠਾ ਕੀਤਾ ਸ, 100 ਦਿਨਾਰ ਇਕੱਠਾ ਕਰਕੇ ਥੈਲੀ ਬਣਾ ਕੇ ਮੁਕਰਰ ਤਰੀਕ ਤੇ, ਆਜ਼ਾਦਾਰੋ ਭਾਈਓ ਬਜ਼ੁਰਗੋ, ਉਸ ਦਰਿਆ ਦੀ ਮਣ ਤੇ ਆਈਏ ਜਿੱਥੇ ਪੁੱਲ ਏ, ਜਿਹਦੇ ਸਾਹਮਣੇ ਇਮਾਮ ਜਾਫਰ ਦਾ ਸਾਦਕ ਦਾ ਬਾਗ ਏ, ਦੂਸਰੇ ਪਾਸੇ ਕਰਬਲਾ ਏ। ਆਜ਼ਾਦਾਰੋ ਭਾਈਓ ਬਜ਼ੁਰਗੋ, ਨਹਿਰੇ ਫਰਾਤ ਦੇ ਕਿਨਾਰੇ ਤੇ ਆਈਏ, ਕੁਦਰਤਨ ਇਹ ਮਲਾਉਣ ਕਮੀਨਾ ਆਪਣੇ ਦੌਰ ਦਾ ਜ਼ਾਲਮ ਬਾਦਸ਼ਾਹ ਇਹ ਵੀ ਆਇਆ ਬੈਠਾ, ਇੱਕ ਪਤਾ ਲੱਗੇ ਜੋ ਸਾਹਮਣੇ ਮਤਵੱਕਲ ਬੈਠਾ ਹੈ। ਆਜ਼ਾਦ ਰੋ ਜ਼ਾਇਫਾ ਨੇ ਆਸਾ ਦੀ ਟੇਕ ਲਈਏ, ਇਹੋ ਜਿਹੜੀ 100 ਦਿਨਾਰ ਵਾਲੀ ਥੈਲੀ ਆਈ ਨਾ, ਉਹ ਜ਼ਮੀਨ ਤੇ ਰੱਖੀ ਸੂ, ਸਾਹਮਣੇ ਬੈਠਾ ਹੈ ਇਸ ਆਪਣੇ ਵਕਤ ਦਾ ਫਿਰਾਉਣ, ਇੱਕ ਕਮੀਨਾ ਬਾਦਸ਼ਾਹ, ਇਸ ਪੇਰ ਦੀ ਠੋਕਰ ਮਾਰੀਏ, ਠੋਕਰ ਮਾਰੀ ਸੀ ਨਾ, 100 ਦਿਨਾਰ ਦੀ ਥੈਲੀ ਉੱਡੀਏ, ਮਤਵੱਕਲ ਦੇ ਸੀਨੇ ਚ ਲੱਗੀਏ, ਦੇ ਕਦੇ ਕਮੀਨਾ ਇਹ ਘਿਨ ਮੇਰੇ ਹੱਥਾਂ ਤੇ ਪੈਰਾਂ ਦੀ ਮੈਲ ਲਈ।
100 دینار گھن میں کو علی اکبر دے بابے دی زواری تے ونن دے اے دشمن ہا اس تے دل وچ بغض سالات نے شولا مارے دیکھتا ضعیفہ کو چا کے دریا چ سٹو اس ویڑی بے ادبی کیتی ہے ظالمان حیا کوئی نہ کیتا ضعیفہ کو چا کے ان نہر چ سٹھے نا ضعیفہ پانی نال گل کیتی ہے ولا کا حسین دے روضہ تے ڈٹھا ہے دیکھ کیا دی حقزا یفعل بے زوارک ہے میڈم مولا تیرے زوارا نال انجی ہوندی رہندی ہے جویں میڈے نال بھی ہوندی ہے آزاد رو لفظ نائن اللہ جانے کو قیامت دا منظر ہی میرے آقا حسین تو اپنا روزہ چھٹ گئے کتھا ہے اس مقام تے علمہ والے دے دروازے تے آکے اد عباس اگر ضعیفہ دوسری حقل لیتی تے میری ماں زہرا تو بقیہ چھٹ ہوئے سا بسم اللہ کرا اجازے امامت نال امام نے حکم دیتا جناب عباس گھوڑے تے سوار دریا دے کنارے آئے جتھا ضعیفہ آندی پئی آئی جناب عباس نے چہرے تے برکا پا کے گھوڑے تے سواری آ کے پانی کو حکم دیتا پانی نے ادب نال ضعیفہ کو کنارے نال لایا کنارے نال ضعیفہ نے آ کے کپڑے نے چھوڑے بہر نکلی گھوڑے سوار دو ڈٹھا آدھی سدیا تہائی میں اپنے امام کو میرے امام دی پوری کائنات تے حکومت تے اللہ جانے نبی امام ملکیں تو میری کیتی مشکل کشائی ساڑے علاقے دا رواج ہے جڑا بندہ کسی دی مشکل کشائی کرے نا اسا اپنے دستور دے مطابق اوندے ہاتھ چمدے ہیں تو گھوڑا سوار ہے تے پانی کو حکم دیتا ہے ایک واری اپنے برکے چو ہاتھ بہر کڑنا میں تیرے ہتھاں تے بوسا دیواں میرے علاقے دا دستور پورا ہوئے آزاد رو ضعیفہ روایت کرے دی ٹپا مار کے ہنو بہر آئین گھوڑے سوار دا متھا مسک تے آ لگ گئے زین تے آ لگ گئے ہولے ہولے آواز ضعیفہ میرے ہاتھوں میں نا سکینہ شام نمنیا میرے ہاتھوں میں نا علی دین دین شام نمنجنا بس بھی آزاد رو بھائی بزرگو ہک بند پڑھ کے میں اپنے واجب الاحترام پھرا کو ٹائم دیواں جو ٹائم ہی بل مکس بکس ترے لمبا ساری ماتم داری دا اج ساڈا انتظام ہے بھائی بزرگو کربلا دا جنگلے بھیڑا دیے عباس عباس میں حسن برا دے لباس دی عاشق حسین دے چہرے دی عاشق عباس اج ہڈا محرم تے تو ہو گئے ہیں تیار غازی میرا دل پیاد ہے تمہیں کوئی گھوڑے تے چڑھ کے دکھا میں دیکھا میرا بابا علی کی مزین تے سونا لگدا ہی آزادارو بھائیو بزرگو گھوڑے تے دین پہ گئی جناب عباس نے واگ چ ہتھ رکھے بارو کے ناتاں دا پردہ اندروں والے محمد پردہ دار آزادارو بھائیو بزرگو جناب عباس سجے ڈٹھے ولا کھبے ڈٹھے میرے آقا حسین دی عدد دی بھائی وال بھین ہولے ہولے ڈیک دی غازی ویر کہیں کو گلے نہ ہے آواز دی میڈیا اپنی قسمت جدا پہلے سوار ہوا میرے تیتری شاگردائن قاسم دی عادت آئی میرا سجا پیر جا کے رکاب چ رکھ دا اج میرے شاگرد مارے گئے اج میں کچڑا ون والے ٹر گئے اج کلا سوار ہو سا آزاد روڈ گل نہیں مکی دو مہدی والے ہاتھ سامنے آ گئے آواز ہے چاچا شگرد مارے گئے نی دیاں کھڑیاں نی آ میں سوار کراواں آزاد رو بھائیو بزرگو جناب عباس اوکھے تھی کہ سوار ہوئے نے جناب عباس نے گھوڑا ٹرائے میری آلیا دی آواز دی پردہ دارو کیا پیا گردیاں بی بیاں دی آواز دی حفاظت دی دعائیں کوئی مزمل پہ پڑھ دیئے کوئی یاسین پہ پڑھ دیئے کوئی دور درود پاک پہ پڑھ دیئے آواز دی کوئی دعا نہ منگو سرا تو چادرہ لہاؤ پڑھو انہا للہ وَإِلَّهِ لَحْرَاجِهُونَ آواز آنی میں ڈگاوی نہیں اے جنازہ بتا دردائے اللہ لعنت اللہ ہے انہا لکھا میں